हेलो स्टूडेंट्स, माई सेल्फ हित अभिलाषी शर्मा वेलकम यू अगेन हियर ऑन माई चैनल जानकारी हित। टुडे आई एम गोइंग टू डिस्कस अबाउट वेरी इंपॉर्टेंट टॉपिक ऑफ बिजनेस स्टडीज, दैट इज बिजनेस फीचर्स ऑफ बिजनेस, वी कैन सी करेक्टरिस्टिक्स ऑफ बिजनेस, एंड ऑल्सो वी आर गोइंग टू डिस्कस अबाउट द ऑब्जेक्टिव्स ऑफ बिजनेस इन वेरी डिटेल एंड सिंप्लीफाइड मैनर। वीडियो नू एंड तक देखो, फुल स्क्रीन करके देखो, तो नाल ही ईयरफोन यूज करोगे तो कॉन्टेंट नू क्लीयरली ज़्यादा वधिया ढंग दे नाल ग्रैब कर पाओगे। यस स्टूडेंट्स, अज का जो टॉपिक है उसके बीचों पहला टॉपिक जिदे बारे मैं गल करन जा रहे हैं, वट इज़ बिजनेस, व्यापार की हुंदा है, व्यापार दे बारे गल करांगे आपां। बिजनेस का मतलब जेकर असी लिटरेरी मीनिंग लेने की कोशिश करिए शाब्दिक अर्थां दे विच, बिजनेस मीनस अ स्टेट ऑफ बीइंग बिजी, जदों कोई व्यस्त होवे, बिजी होवे, ये सिर्फ शाब्दिक अर्थ है स्टूडेंट्स। पर जदों असी व्यवहारिक रूप दे विच जिस व्यापार की असी गल कर जा रहे हैं उसके बारे गल करते हैं, एनी परसन रेगुलर आकूपेशन प्रोफेसन और ट्रेड इज़ नॉन एज बिजनेस। किसी भी व्यक्ति का जो प्रतिदिन किया जाने वाला किता पेशा या कोई भी धंधा है उसनों असी बिजनेस या व्यापार का नाम दें। प्रतिदिन किया जाने वाला एंड टू अर्न सम प्रॉफिट, तो कुछ लाभ कमाने के उद्देश किए जाने वाले धंधे को पेशे को असी व्यापार कहने। इस लैवल दे उत्ते आके जो असी किसी कॉन्सैप्ट के बारे डिटेल से गल करनी है, असी उन्हें डिफाइन करना है, तो साड़िया बुक्स के बहुत सारे राइटर्स दियाँ डिफरेंट डेफिनेशन होंदिया ने, उन्होंने कोई एक डेफिनेशन जो तुसी परमानेंटली ग्रैब कर सको तो जिस दे अकॉर्डिंगली तुसी कॉन्टेंट नू समझ सके हो, उस डेफिनेशन नू जरूर प्रॉपरली करो। आम किसी व्यक्ति नू पूछा जाए कि बिजनेस की है, तो बिजनेस का मतलब पहला ही आता है ये वड़ी वड़ी इंडस्ट्री कारखाने लगे हुए ने, प्रोडक्शन हो रही है, छोटिया दुकाना, इस तो इलावा जड़िया स्ट्रीट शॉप्स ने, रेहड़िया फड़ी वाले, बड़े शोरूम्स, ये सारे ही व्यापार है। बिल्कुल सही सोच रहे हो तुसी, यही भी व्यापार है स्टूडेंट्स। बिजनेस को इस दे एक्शन के रूप में भी असं डिफाइन कर सकते हैं, एक गतिविधि के रूप में। बिजनेस इज द एक्टिविटी ऑफ मेकिंग वनज लिविंग और मेकिंग मनी बाय परचेजिंग एंड सैलिंग ऑफ डिफरेंट गुड्स एंड सर्विसेज फॉर मेकिंग प्रॉफिट। बिजनेस एक अजिही एक्टिविटी है, एक अजिही गतिविधि है जो लाभ कमाने के उद्देश्य के नाल, प्रॉफिट मोटिव दे नाल, जिसकी मैं गल कर रहा, लाभ कमाने के उद्देश्य दे नाल बहुत सारिया वस्तुओं को प्रोड्यूस करना, खरीदना ते वेचन संबंधी क्रियावां नाल जुड़ी हुई है। इस तो इलावा व्यापार नूं असीं एक होर ढंग नाल भी डिफाइन कर सकते हो, जिवें तुसीं सामने पिक्चर तो देख रहे हो, बिजनेस इज़ एन ऑर्गेनाइजेशन, एक संगठन है। बिजनेस नूं असीं एक संगठन के रूप दे विच भी डिफाइन कर सकते हैं, बिजनेस इज सच एन ऑर्गेनाइजेशन और इकोनॉमिक सिस्टम वेयर गुड्स एंड सर्विसिज आर एक्सचेंज्ड विद वन अनदर फॉर मनी टू अर्न सम प्रॉफिट। लाभ कमाने के उद्देश्य के नाल वस्तुओं का लेन देन होंदा, सेवावां का लेन देन होंदा, इहो जिही एक्टिविटीज़ इहो जिही गतिविधियां करन वाले इकनोमिक सिस्टम नू, आर्थिक ढांचे नू जां संगठन नू असी व्यापार जां बिजनेस कहने। इस तो इलावा स्टूडेंट्स असी जेकर असी कहीए तो ऑर्गनाइजेशन के रूप दे विच ही, बिजनेस इज़ एन ऑर्गनाइजेशन इनगेज्ड इन कॉमर्शियल इंडस्ट्रियल एंड प्रोफेसनल एक्टिविटीज़, भाव व्यापार नू व्यापारक उद्योगिक या पेशेवर गतिविधियां विच रुझी हुई एक संस्था दे वजों भी जानिया जाता है। क्लीयर स्टूडेंट्स, ब्रीफ दे विच असी गल कह सकते हैं, बिजनेस का मतलब कोई भी एक संगठन है, कोई भी एक एक्शन करन वाला व्यक्ति है जो उस संगठन दियां क्रियावां करता है, वक् वक् किस्म दियां गतिविधियां करता है, जिस दे अंतर्गत वक् वक् किस्म दियां वस्तुओं नूं प्रोड्यूस करना, वस्तुओं नूं एक्सचेंज करना, वस्तुओं दे नाल सेवावां नूं भी मैं शामिल करता है, वस्तुओं ते सेवावां नूं प्रोड्यूस करना, खरीदना, वेचना ते एक्सचेंज किहदे नाल करना है, विद द हैल्प ऑफ मनी, ते मेन मोटिव की है, टू अर्न सम प्रॉफिट। जिमें कि स्टूडेंट्स मैं तुम्हें दसिया कि बिजनेस या व्यापार का मतलब कुछ एक्टिविटीज़ ने, कुछ गतिविधियां ने, उन्होंने असं अलग अलग हिस्सों में वंट के भी दे सकते हैं। बहुत सारिया इंडस्ट्रियल एक्टिविटीज़ होंदिया ने, इंडस्ट्रियल एक्टिविटीज़ भी जिमें परचेज ऑफ रॉ मटीरियल, कच्चा माल खरीदना ताकि किसी इंडस्ट्री के चीज़ों प्रोड्यूस किया जा सके। इस तो इलावा
प्रोडक्शन करनी वस्तुओं की, जो असं रॉ मटीरियल खरीद लिया उस तो बाद वस्तुओं की पैदावार करने के लिए प्रोडक्शन प्रोसैस किया जाता है। इस तो इलावा रॉ मटीरियल फाइनल प्रोडक्ट्स के विच कन्वर्ट करना, उन्होंने असैम्बल करके एक फाइनल प्रोडक्ट बना देना, दीज आर द एक्टिविटीज़ इन एन इंडस्ट्री फ्रॉम बिजनेस पॉइंट ऑफ व्यू। इस तो इलावा ट्रेड एक्टिविटीज़ होंदियां ने बहुत सारिया, व्यापारक गतिविधियां जिन्हों असी कह सकते हैं, वस्तुओं सप्लाई करना होलसेलर नू, जिहड़ियां वस्तुआं प्रोड्यूस हो गया इंडस्ट्री दे विच उन्हां नू होलसेलर नू, जिहड़े थोक विक्रेता ने उन्हां तक वस्तुआं पहुँचदियां करना। इस तो इलावा रिटेलर द्वारा होलसेलर तो वस्तुओं नू खरीदना, जिहड़े थोक विक्रेता हुंदे ने उन्हां तो छोटे जिहड़े व्यापारी ने उन्हां द्वारा वस्तुओं नू खरीदना, जिहड़े परचून व्यापारी हुंदे ने। इस तो इलावा फिर उन्हां वस्तुओं नू रिटेलर द्वारा आम कंज्यूमर नू वेचना, इहदे नाल संबंधित गतिविधियां भी बिजनेस का ही पार्ट ने। इस तो इलावा तीसरी गतिविधियां दे भी जदों गल करदे आ, उहने एड्स टू ट्रेड बिजनेस दे नाल कुछ सहायक जिहड़ी गतिविधियां ने क्रियावां ने उह वी हुंदियां ने। फॉर एग्जाम्पल बैंक डिफरेंट टाइप की फाइनैशियल सर्विसिज प्रोवाइड करती है ट्रेड के इंडस्ट्री नूं ताकि बिजनेस एक्टिविटीज़ प्रॉपरली चल सकन। इस तो इलावा इंश्योरेंस कंपनीज इंश्योरेंस कवर प्रोवाइड करदियां ने बिजनेस दे विच ताकि बिजनेस की एक्टिविटीज़ सेफली रिस्क नूं कवर करते हुए चल सकन। ट्रांसपोर्टेशन होंदी है वस्तुओं की एक जगह तो दूसरी जगह के उत्ते। इस तो इलावा वेयरहाउसिंग फैसिलिटीज़ प्रोवाइड की जाए ताकि वस्तुओं को टाइमली जो उन्होंने प्रोडक्शन होंदी है तो जो यूज़ होंगे उस टाइम गैप को पूरा करने के लिए कुछ समय तक स्टोर किया जा सके। एडवरटाइजिंग एजेंसीज भी काम कर दिया ने ताकि कंज्यूमर को वस्तुओं के बारे नॉलेज हो सके। ये डिफरेंट एक्टिविटीज़ ने जी जो बिजनेस के इंडस्ट्रियल एक्टिविटीज़ के रूप के या इस तो इलावा ट्रेड एक्टिविटीज़ के रूप के या एड्स टू ट्रेड एक्टिविटीज़ के रूप के समय समय से की जाए। तो स्टूडेंट्स आज के टॉपिक के अगले इशू के वल वधदे हुए बड़ा सिंपल जिहा टॉपिक है, जो असं बिजनेस नूं समझ गए तो करैक्टरिस्टिक्स और फीचर्स ऑफ बिजनेस व्यापार दीआं विशेषतावां की ने, बड़ा सिंपल जिहा टॉपिक बन जाता है। हुण सब तो पहला इकनोमिक एक्टिविटीज़, बिजनेस के केवल असं इकनोमिक एक्टिविटीज़ नूं ही शामिल करते हैं, प्रोडक्शन एंड एक्सचेंज ऑफ गुड्स एंड सर्विस नाल रिलेटड जिन्हिया भी एक्टिविटीज़ ने सारिया पार्ट ऑफ बिजनेस होंदियां ने। इकनोमिक एक्टिविटीज़ की होंदियां ने या नॉन इकनोमिक एक्टिविटीज़ की ने उसके नाल रिलेटड पहला ही वीडियो मैं इस चैनल के उत्ते पा चुका, तुसीं उसनू देख सकते हो, उसका लिंक मैं नीचे दे रहे हैं। आर्थिक क्रियावां, इन्हां दे विच मेन मकसद की हुंदा है बिजनेस का, कि कुछ पैसा कमाना है, टू अर्न सम मनी, टू अर्न सम प्रॉफिट। इस ढंग के नाल वह सारिया प्रॉफिट मोटिव के नाल कीती जाण वाली एक्टिविटीज़ जो कि आर्थिक क्रियावां ने बिजनेस का पार्ट होंदियां ने। सो बिजनेस की करैक्टरिस्टिक्स के विचों पहला यह है कि इस दे विच इकोनॉमिक एक्टिविटीज़ शामिल होंदियां ने। सैकेंड फीचर ऑफ बिजनेस इज क्रिएशन ऑफ यूटिलिटी, उपयोगिता पैदा करना। यस, बहुत सारिया वस्तुआं या सेवावां अनसेलेबल पोजिशन च होंदिया ने, बिजनेस एक्टिविटीज़ करके उन्हां वस्तुओं के विच कुछ उपयोगिता के गुण पैदा किए जाते हैं तो वस्तुआं सेलेबल बन जांदियां ने। वस्तुओं के अंदर उन्हां गुणों नूं पैदा करना ये भी बिजनेस की एक विशेषता है, दैट इज़ आलसो द फीचर ऑफ बिजनेस, टू क्रिएट यूटिलिटीज़ इन डिफरेंट गुड्स। कोई लक्कड़ है उन्हूं फर्नीचर च कन्वर्ट करना प्रोडक्शन प्रोसैस के विच ही होंदा है, वो वस्तु जिहड़ी अनसेलेबल पोजिशन च सी जिस दे विच पहला कोई यूटिलिटी नहीं सी, फॉर एग्जाम्पल कच्चा अनाज है, उन्होंने फिनिश्ड गुड्स दे विच कन्वर्ट करना, दैट इज़ क्रिएशन ऑफ यूटिलिटी। किसी वस्तु के अंदर गुणा नूं पैदा करना ये भी व्यापार की एक विशेषता होंदी है। नैक्सट, रैगूलर डीलिंग और रैगूलर एक्टिविटी, बिजनेस असी किसी भी ओकेजनल एक्टिविटी नूं नहीं कह सकते भी कदे कदे कर लेना, दैट इज़ नॉट बिजनेस। घर दे विच कोई समान पिया सी उसनूं वेचता तुसीं कहो कि बिजनेस हो गया, असी उहनूं बिजनेस एक्टिविटीज शामिल नहीं कर सकते, इट इज़ अ रैगूलर डीलिंग। बिजनेस दे विच केवल उन्हां एक्टिविटीज़ नूं शामिल किया जाता है जिहड़ियां रैगूलर नेचर दियां ने, प्रतिदिन होण वालियां क्रियावां ने, उन्हां नूं ही असीं बिजनेस ट्रांजैक्शन कह सकते हैं। फॉर एग्जाम्पल तुसीं पुराना स्कूटर बेचता घर दे विच तुहाडा अपना सी, दैट इज़ नॉट अ बिजनेस। जे तुहाडा स्कूटर वेचण दा प्रोफैशन है, तुसीं उह काम करदे हो, हर रोज़ एक शॉप खोली हुई है, तो उन्हों ही असी बिजनेस एक्टिविटीज शामिल करते हैं। इस करके स्टूडेंट्स जिहड़ियां रेगुलर डीलिंग्स ने, दैट इज़ आलसो द मेन फीचर ऑफ बिजनेस। इस स्टूडेंट्स नैक्सट फीचर ऑफ बिजनेस इज एक्सचेंज ऑफ गुड्स एंड सर्विसेज, सेल ट्रांसफर तो एक्सचेंज ऑफ गुड्स एंड सर्विसेज विद द हेल्प ऑफ मनी। यही बिजनेस की मेन एक फीचर है कि वस्तुओं को वेचा जाता है, उन्हों का लेन देन किया जाता है पैसे की हेल्प के नाल ताकि कुछ प्रॉफिट कमाया जा सके। जेकर कोई व्यक्ति पर्सनल यूज़ के लिए किसी वस्तु परचेज करता है
ਤਾਂ ਅਸੀਂ ਉਸ ਨੂੰ ਬਿਜ਼ਨਸ ਐਕਟੀਵਿਟੀ ਦਾ ਪਾਰਟ ਨਹੀਂ ਮੰਨਦੇ। ਇੱਕ ਗੱਲ ਹੋਰ ਧਿਆਨ ਰੱਖੋ, ਜੋ ਬਿਜ਼ਨਸ ਹੈ ਉਹਦਾ ਸੋਲੋ ਮੋਟੀਵੇਟ ਵੀ ਹੁੰਦਾ ਟੂ ਅਰਨ ਸਮ ਪ੍ਰੋਫਿਟ। ਵਿਦਆਊਟ ਪ੍ਰੋਫਿਟ ਬਿਜ਼ਨਸਮੈਨ ਕਾਂਟ ਸਰਵਾਈਵ, ਬਿਜ਼ਨਸ ਕਾਂਟ ਸਰਵਾਈਵ, ਬਿਜ਼ਨਸ ਬਚ ਹੀ ਨਹੀਂ ਸਕਦਾ, ਬਿਜ਼ਨਸ ਅੱਗੇ ਮੂਵ ਹੀ ਨਹੀਂ ਕਰ ਸਕਦਾ, ਬਿਜ਼ਨਸ ਐਕਸਪੈਂਡ ਹੀ ਨਹੀਂ ਕਰ ਸਕਦਾ ਬਿਨਾਂ ਪ੍ਰੋਫਿਟ ਤੋਂ। ਇਸ ਕਰਕੇ ਬਿਜ਼ਨਸ ਦਾ ਇੱਕ ਮੇਨ ਕਰੈਕਟਰਿਸਟਿਕਸ ਇਹ ਵੀ ਹੈ ਕਿ ਬਿਜ਼ਨਸ ਦਾ ਮੇਨ ਮੋਟਿਵ ਹੁੰਦਾ ਟੂ ਅਰਨ ਪ੍ਰੋਫਿਟ, ਟੂ ਮੈਕਸੀਮਾਈਜ਼ ਦਾ ਪ੍ਰੋਫਿਟ। ਬਿਜ਼ਨਸ ਦੀਆਂ ਬੇਸਿਕ ਜਿਹੜੇ ਓਬਜੈਕਟਿਵਸ ਨੇ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਪ੍ਰੋਫਿਟ ਕਮਾਉਣਾ ਬਿਜ਼ਨਸ ਦੀ ਇੱਕ ਮੇਨ ਵਿਸ਼ੇਸ਼ਤਾ ਹੁੰਦੀ ਹੈ। ਨੈਕਸਟ ਫੀਚਰ ਆਫ ਬਿਜ਼ਨਸ ਇਜ਼ ਇਟ ਡੀਲਸ ਵਿਦ ਗੁੱਡਸ ਐਂਡ ਸਰਵਿਸਿਸ। ਵਪਾਰ ਦਾ ਸੰਬੰਧ ਵਸਤੂਆਂ ਅਤੇ ਸੇਵਾਵਾਂ ਦੋਨਾਂ ਨਾਲ ਹੁੰਦਾ। ਜਿਸ ਤੱਕ ਵਸਤੂਆਂ ਦੀ ਗੱਲ ਕਰਦੇ ਹਾਂ, ਇਸ ਨੂੰ ਦੋ ਹਿੱਸਿਆਂ 'ਚ ਵੰਡ ਕੇ ਦੇਖਿਆ ਜਾਂਦਾ ਹੈ, ਕੰਜ਼ਿਊਮਰ ਗੁੱਡਸ ਐਂਡ ਪ੍ਰੋਡਿਊਸਰ ਗੁੱਡਸ। ਕੰਜ਼ਿਊਮਰ ਗੁੱਡਸ ਉਹੋ ਜਿਹੀਆਂ ਵਸਤੂਆਂ ਨੇ ਜਿਨ੍ਹਾਂ ਨੂੰ ਕੰਜ਼ਿਊਮਰ ਨੇ ਜਦੋਂ ਵੀ ਉਸਦਾ ਵਪਾਰ ਕੀਤਾ, ਕੁਝ ਸਮੇਂ ਲਈ ਰੱਖਿਆ ਜਾਂ ਠੀਕ ਉਸੇ ਸਮੇਂ ਉਹਨੂੰ ਯੂਜ਼ ਕਰ ਲਿਆ। ਪ੍ਰੋਡਿਊਸਰ ਗੁੱਡਸ ਇਹੋ ਜਿਹੀਆਂ ਨੇ ਜਿਹੜੀਆਂ ਫਰਦਰ ਪ੍ਰੋਡਕਸ਼ਨ ਪ੍ਰੋਸੈਸ ਦੇ ਲਈ ਯੂਜ਼ ਕੀਤੀਆਂ ਜਾਣੀਆਂ ਨੇ, ਬਿਜ਼ਨਸ ਐਕਟੀਵਿਟੀਜ਼ ਦੇ ਲਈ ਯੂਜ਼ ਕੀਤੀਆਂ ਜਾਣੀਆਂ ਨੇ। ਫੋਰ ਐਗਜ਼ਾਮਪਲ ਮਸ਼ੀਨਰੀ ਹੈ, ਰੋ ਮਟੀਰੀਅਲ ਹੈ, ਉਸਨੂੰ ਤੁਸੀਂ ਪਰਚੇਜ ਕੀਤਾ, ਰੋ ਮਟੀਰੀਅਲ ਦਾ ਹਜੇ ਫਿਨਿਸ਼ਡ ਗੁੱਡਸ ਦੇ ਵਿੱਚ ਕਨਵਰਟ ਕਰਨਾ, ਪੱਕਾ ਮਾਲ ਬਣਾਉਣਾ ਹਜੇ ਕੱਚੇ ਮਾਲ ਤੋਂ, ਮਸ਼ੀਨਰੀ ਨੂੰ ਅਸੀਂ ਪ੍ਰੋਡਕਸ਼ਨ ਪ੍ਰੋਸੈਸ ਦੇ ਲਈ ਯੂਜ਼ ਕਰਨਾ, ਇਹ ਸਾਰੀਆਂ ਪ੍ਰੋਡਿਊਸਰ ਗੁੱਡਸ ਨੇ। ਇਸ ਤੋਂ ਇਲਾਵਾ ਸਟੂਡੈਂਟਸ ਧਿਆਨ ਰੱਖਿਓ, ਗੁੱਡਸ ਐਂਡ ਸਰਵਿਸਿਜ਼ ਦੀ ਜਦੋਂ ਗੱਲ ਕਰਦੇ ਹਾਂ, ਬਿਜ਼ਨਸ ਦੇ ਵਿੱਚ ਅਸੀਂ ਸੇਵਾਵਾਂ ਨੂੰ ਵੀ ਸ਼ਾਮਿਲ ਕਰਦੇ ਹਾਂ। ਗੁੱਡਸ ਨੂੰ ਪ੍ਰੋਡਿਊਸਰ ਤੋਂ ਕੰਜ਼ਿਊਮਰ ਤੱਕ ਪਹੁੰਚਾਉਣ ਦੇ ਲਈ ਡਿਫਰੈਂਟ ਟਾਈਪ ਦੀਆਂ ਹਿੰਡਰੈਂਸਿਸ ਆਉਂਦੀਆਂ ਨੇ, ਰੁਕਾਵਟਾਂ ਆਉਂਦੀਆਂ ਨੇ। ਉਹਨਾਂ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਡਿਫਰੈਂਟ ਟਾਈਪ ਦੀਆਂ ਸਰਵਿਸ ਪ੍ਰੋਵਾਈਡਰ ਹੁੰਦੇ ਨੇ, ਜਿਵੇਂ ਕਿ ਟਰਾਂਸਪੋਰਟੇਸ਼ਨ ਵਾਲੇ ਨੇ, ਇੰਸ਼ੋਰੈਂਸ ਕੰਪਨੀਜ਼ ਨੇ, ਬੈਂਕਿੰਗ ਸਿਸਟਮ ਹੈ, ਇਹ ਸਾਰੇ ਦੇ ਸਾਰੇ ਵੇਅਰਹਾਊਸ ਦੇ ਮਾਲਕ ਨੇ, ਇਹ ਸਾਰੇ ਡਿਫਰੈਂਟ ਟਾਈਪ ਦੀਆਂ ਸਰਵਿਸਿਜ਼ ਪ੍ਰੋਵਾਈਡ ਕਰਦੇ ਨੇ। ਇਹ ਸਾਰੀਆਂ ਸਰਵਿਸਿਜ਼ ਵੀ ਬਿਜ਼ਨਸ ਦਾ ਪਾਰਟ ਹੁੰਦੀਆਂ ਨੇ। ਲਾਸਟ ਵਨ ਇਜ਼ ਐਲੀਮੈਂਟ ਆਫ ਰਿਸਕ ਐਂਡ ਅਨਸਰਟਨਟੀ। ਬਿਜ਼ਨਸ ਦੀ ਇੱਕ ਵਿਸ਼ੇਸ਼ਤਾ ਇਹ ਵੀ ਹੈ ਕਿ ਬਿਜ਼ਨਸ ਦੇ ਵਿੱਚ ਸਮੇਂ 'ਤੇ ਡਿਫਰੈਂਟ ਟਾਈਪ ਦਾ ਰਿਸਕ ਹੁੰਦਾ, ਇੱਕ ਅਨਿਸ਼ਚਿਤਤਾ ਹੁੰਦੀ ਹੈ। ਮਾਰਕੀਟ ਦੇ ਵਿੱਚ ਪ੍ਰਾਈਸ ਦੀ ਅਨਿਸ਼ਚਿਤਤਾ ਹੋ ਸਕਦੀ ਹੈ, ਨੇਚਰ ਦੇ ਵਿੱਚ ਹੋਣ ਵਾਲੇ ਚੇਂਜਸ ਕਰਕੇ ਜਿਹੜੇ ਕਲਾਈਮੇਟ ਚੇਂਜ ਹੁੰਦੇ ਨੇ ਉਸਦਾ ਵੀ ਬਿਜ਼ਨਸ ਉੱਤੇ ਇੰਪੈਕਟ ਪੈ ਸਕਦਾ, ਕੰਜ਼ਿਊਮਰ ਦੇ ਟੇਸਟ ਦੇ ਵਿੱਚ ਕੋਈ ਚੇਂਜ ਹੁੰਦਾ, ਦੇਸ਼ ਦੇ ਵਿੱਚ ਪੋਲੀਟੀਕਲ ਕੋਈ ਚੇਂਜ ਹੁੰਦਾ, ਦੇਸ਼ ਦੇ ਵਿੱਚ ਜਾਂ ਪੂਰੇ ਵਰਲਡ ਦੇ ਵਿੱਚ, ਜਿਸ ਲਾਈਕ ਜਿਵੇਂ ਹੁਣ ਕੋਵਿਡ ਫੈਲਿਆ, ਇਹੋ ਜਿਹੇ ਬਹੁਤ ਸਾਰੇ ਰਿਸਕ ਹੁੰਦੇ ਨੇ ਜਿਹੜੇ ਬਿਜ਼ਨਸ ਦੇ ਉੱਤੇ ਹਮੇਸ਼ਾ ਇੱਕ ਤਲਵਾਰ ਦੀ ਤਰ੍ਹਾਂ ਲਟਕਦੇ ਨੇ। ਇਸ ਇਹ ਕਿਸੇ ਵੀ ਵਪਾਰੀ ਦੇ ਲਈ ਕਦੇ ਵੀ ਇਹ ਨਿਸ਼ਚਿਤ ਨਹੀਂ ਹੁੰਦਾ ਕਿ ਹਰ ਹਾਲਤ 'ਚ ਵਪਾਰਕ ਗਤੀਵਿਧੀਆਂ ਤੋਂ ਬਾਅਦ ਉਸਨੂੰ ਪ੍ਰੋਫਿਟ ਹੀ ਹੋਣਾ। ਹੋ ਸਕਦਾ ਉਸਨੂੰ ਜ਼ਿਆਦਾ ਪ੍ਰੋਫਿਟ ਹੋਵੇ, ਹੋ ਸਕਦਾ ਉਸਨੂੰ ਲੋਸ ਦਾ ਸਾਹਮਣਾ ਵੀ ਕਰਨਾ ਪੈ ਸਕਦਾ। ਸੋ ਇੱਕ ਵਿਸ਼ੇਸ਼ਤਾ ਇਹ ਵੀ ਹੈ ਕਿ ਬਿਜ਼ਨਸ ਦੇ ਵਿੱਚ ਐਲੀਮੈਂਟ ਆਫ ਰਿਸਕ ਐਂਡ ਅਨਸਰਟਨਟੀਜ਼ ਦੇਅਰ, ਅਨਿਸ਼ਚਿਤਤਾ ਅਤੇ ਜੋਖਿਮ ਦਾ ਮਾਹੌਲ ਹਮੇਸ਼ਾ ਬਿਜ਼ਨਸ ਦੇ ਵਿੱਚ ਬਣਿਆ ਰਹੇ। ਯੈਸ ਸਟੂਡੈਂਟਸ, ਅੱਜ ਦੇ ਟੋਪਿਕ ਦਾ ਅਗਲਾ ਹਿੱਸਾ ਹੈ ਓਬਜੈਕਟਿਵਸ ਆਫ ਬਿਜ਼ਨਸ, ਵਪਾਰ ਦੇ ਉਦੇਸ਼। ਓਬਜੈਕਟਿਵਸ ਨੂੰ ਅਸੀਂ ਗੋਲਸ, ਏਮਸ, ਪਰਪਸ ਕੁਛ ਵੀ ਕਹਿ ਸਕਦੇ ਹਾਂ। ਵਪਾਰ ਦੇ ਅਸੀਂ ਪਰਪਸਿਸ ਨੂੰ, ਓਬਜੈਕਟਿਵਸ ਨੂੰ ਤਿੰਨ ਹਿੱਸਿਆਂ 'ਚ ਵੰਡ ਕੇ ਦੇਖਦੇ ਹਾਂ, ਇਕਨੋਮਿਕ ਓਬਜੈਕਟਿਵਸ, ਸੋਸ਼ਲ ਓਬਜੈਕਟਿਵਸ ਐਂਡ ਹਿਊਮਨ ਓਬਜੈਕਟਿਵਸ। ਆਰਥਿਕ ਉਦੇਸ਼, ਸਮਾਜਿਕ ਉਦੇਸ਼ ਅਤੇ ਮਨੁੱਖੀ ਉਦੇਸ਼। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਇਕਨੋਮਿਕ ਓਬਜੈਕਟਿਵਸ ਦੀ। ਆਰਥਿਕ ਉਦੇਸ਼ ਕਿਹੜੇ ਕਿਹੜੇ ਨੇ? ਸਭ ਤੋਂ ਪਹਿਲਾਂ ਆਰਥਿਕ ਉਦੇਸ਼ ਹੈ ਪ੍ਰੋਫਿਟ ਅਰਨਿੰਗ, ਲਾਭ ਕਮਾਉਣਾ। ਦਾ ਮੇਨ ਓਬਜੈਕਟਿਵ ਆਫ ਐਵਰੀ ਬਿਜ਼ਨਸਮੈਨ ਇਜ਼ ਟੂ ਅਰਨ ਪ੍ਰੋਫਿਟ, ਨੋਟ ਓਨਲੀ ਟੂ ਅਰਨ ਪ੍ਰੋਫਿਟ, ਰਾਦਰ ਟੂ ਮੈਕਸੀਮਾਈਜ਼ ਦਾ ਪ੍ਰੋਫਿਟ ਇਨ ਫਿਊਚਰ ਐਜ ਵੈਲ। ਸਭ ਤੋਂ ਮੇਨ ਉਦੇਸ਼ ਹੁੰਦਾ ਲਾਭ ਕਮਾਉਣਾ, ਲਾਭ ਕਮਾਉਣਾ ਹੀ ਨਹੀਂ ਬਲਕਿ ਭਵਿੱਖ 'ਚ ਉਹਨੂੰ ਹੋਰ ਵਧਾਉਣਾ, ਬਿਜ਼ਨਸ ਦਾ ਇਹ ਓਬਜੈਕਟ ਹੁੰਦਾ। ਜ਼ਰੂਰੀ ਨਹੀਂ ਉਹਦਾ ਇਹ ਓਬਜੈਕਟਿਵ ਪੂਰਾ ਹੋਵੇ, ਕਈ ਵਾਰ ਅਨਸਰਟਨਟੀ ਜਾਂ ਰਿਸਕ ਦੇ ਮਾਹੌਲ ਕਰਕੇ ਉਹਨੂੰ ਨੁਕਸਾਨ ਦਾ ਸਾਹਮਣਾ ਵੀ ਕਰਨਾ ਪੈ ਸਕਦਾ, ਮਾਰਕੀਟ ਕੰਡੀਸ਼ਨਸ ਹੁੰਦੀਆਂ ਨੇ, ਫਿਰ ਵੀ ਉਹਦਾ ਕਦੇ ਵੀ ਇਹ ਮਕਸਦ ਨਹੀਂ ਹੁੰਦਾ, ਇਹ ਓਬਜੈਕਟਿਵ ਨਹੀਂ ਹੁੰਦਾ ਕਿ ਲੋਸ ਦਾ ਸਾਹਮਣਾ ਕਰਨਾ। ਉਹਦਾ ਮੇਨ ਓਬਜੈਕਟ ਹੁੰਦਾ ਟੂ ਅਰਨ ਪ੍ਰੋਫਿਟ। ਉਹ ਡਿਪੈਂਡ ਕਰਦਾ ਕਿ ਬਿਜ਼ਨਸ ਦੇ ਵਿੱਚ ਕਦੇ ਨੁਕਸਾਨ ਵੀ ਹੋ ਸਕਦਾ, ਬਟ ਓਬਜੈਕਟਿਵ ਕੀ ਹੈ? ਟੂ ਅਰਨ ਪ੍ਰੋਫਿਟ। ਨੈਕਸਟ ਵਨ ਇਜ਼ ਪ੍ਰੋਡਕਸ਼ਨ ਆਫ ਗੁੱਡਸ ਐਂਡ ਸਰਵਿਸਿਜ਼। ਨੈਕਸਟ ਓਬਜੈਕਟ ਬਿਜ਼ਨਸ ਦਾ ਇਹ ਹੁੰਦਾ ਹਿਊਮਨ ਬੀਂਗਸ ਦੀਆਂ ਅਨਲਿਮਿਟਡ ਵਾਂਟਸ ਨੂੰ ਪੂਰਾ ਕਰਨ ਦੇ ਲਈ ਡਿਫਰੈਂਟ ਵਰਾਇਟੀ ਦੀਆਂ ਗੁੱਡਸ ਐਂਡ ਸਰਵਿਸਿਜ਼ ਨੂੰ ਪ੍ਰੋਡਿਊਸ ਕਰਨਾ, ਇਹ ਵੀ ਬਿਜ਼ਨਸ ਦਾ ਇੱਕ ਮੇਨ ਓਬਜੈਕਟਿਵ ਹੈ। ਪ੍ਰੋਡਕਸ਼ਨ ਆਫ ਗੁੱਡਸ ਲੋਕਾਂ ਦੇ ਟੇਸਟ ਦੇ ਅਨੁਸਾਰ, ਵਾਤਾਵਰਨ ਦੇ ਅਨੁਸਾਰ, ਦੇਸ਼ ਦੀ ਕੰਡੀਸ਼ਨ ਦੇ ਅਨੁਸਾਰ, ਕਲਚਰਲ ਵੈਲਿਊਜ਼ ਦੇ ਅਨੁਸਾਰ, ਸਮੇਂ 'ਤੇ ਹਿਊਮਨ ਬੀਂਗਸ ਨੂੰ ਅਲੱਗ ਅਲੱਗ ਵਸਤੂਆਂ ਚਾਹੀਦੀਆਂ ਹੁੰਦੀਆਂ ਨੇ। ਉਹਨਾਂ ਵਸਤੂਆਂ ਨੂੰ ਪ੍ਰੋਡਿਊਸ ਕਰਨਾ ਵੀ ਬਿਜ਼ਨਸ ਦਾ ਮੇਜਰ ਓਬਜੈਕਟਿਵ ਹੈ, ਜਿਨ੍ਹਾਂ ਨੂੰ ਅਸੀਂ ਇਕਨੋਮਿਕ ਓਬਜੈਕਟਿਵ ਦਾ ਪਾਰਟ ਮੰਨਦੇ ਹਾਂ, ਦੈਟ ਇਜ਼ ਪ੍ਰੋਡਕਸ਼ਨ ਆਫ ਗੁੱਡਸ ਐਂਡ ਸਰਵਿਸਿਜ਼।
ਜਿਸ ਤਰ੍ਹਾਂ ਬਿਜ਼ਨਸ ਸਮੇਂ ਸਮੇਂ ਤੇ ਗੁੱਡਸ ਪੈਦਾ ਕਰਦਾ ਹੈ, ਇਸੇ ਤਰ੍ਹਾਂ ਦੀਆਂ ਵੈਰਾਈਟੀ ਆਫ ਸਰਵਿਸਿਜ਼ ਵੀ ਹਿਊਮਨ ਬੀਇੰਗਸ ਨੂੰ ਪ੍ਰੋਵਾਈਡ ਕਰਵਾਉਂਦਾ ਹੈ ਉਸ ਏਰੀਏ ਦੀ, ਉਸ ਦੇਸ਼ ਦੀਆਂ ਜ਼ਰੂਰਤਾਂ ਦੇ ਅਨੁਸਾਰ। ਨੈਕਸਟ ਹੈ ਕ੍ਰੀਏਟਿੰਗ ਮਾਰਕੀਟਸ, ਵਸਤੂਆਂ ਨੂੰ ਬਣਾ ਲੈਣਾ, ਸੇਵਾਵਾਂ ਨੂੰ ਬਣਾ ਲੈਣਾ, ਪ੍ਰੋਫੈਸ਼ਨਲਸ ਪੈਦਾ ਕਰ ਲੈਣਾ, ਇਕੱਲਾ ਇੰਨਾ ਬਿਜ਼ਨਸ ਦਾ ਓਬਜੈਕਟ ਨਹੀਂ ਹੁੰਦਾ, ਉਸ ਦੇ ਲਈ ਮਾਰਕੀਟ ਤਿਆਰ ਕਰਨਾ, ਮਾਰਕੀਟ ਨੂੰ ਬਣਾਉਣਾ, ਕਸਟਮਰ ਨੂੰ ਉਹਦੀ ਜਾਣਕਾਰੀ ਦੇਣੀ, ਕਸਟਮਰ ਨੂੰ ਕਸਟਮਰ ਤੱਕ ਵਸਤੂਆਂ ਨੂੰ ਪਹੁੰਚਾਉਣ ਦੇ ਲਈ ਵਰਾਇਟੀ ਆਫ ਐਫਰਟਸ ਕਰਨਾ ਤਾਂ ਕਿ ਜਿਹੜਾ ਸੇਲ ਹੋ ਸਕੇ, ਸੇਲ ਨੂੰ ਪ੍ਰਮੋਟ ਕਰਨਾ ਤਾਂ ਕਿ ਕੰਜ਼ਿਊਮਰ ਦੀਆਂ ਨੀਡਸ ਵੀ ਪੂਰੀਆਂ ਹੋ ਸਕਣ, ਬਿਜ਼ਨਸਮੈਨ ਦਾ ਜਿਹੜਾ ਓਬਜੈਕਟਿਵ ਪ੍ਰੋਫਿਟ ਅਰਨ ਕਰਨਾ ਉਹ ਵੀ ਹੋ ਸਕੇ। ਸੋ ਮਾਰਕੀਟ ਕ੍ਰੀਏਟ ਕਰਨਾ ਵੀ ਬਿਜ਼ਨਸ ਦਾ ਇੱਕ ਮੇਜਰ ਇਕਨੋਮਿਕ ਓਬਜੈਕਟਿਵ ਹੈ। ਨੈਕਸਟ ਹੈ ਸਟੂਡੈਂਟ ਟੈਕਨੀਕਲ ਇੰਪਰੂਵਮੈਂਟ, ਜਿਹਨੂੰ ਅਸੀਂ ਟੈਕਨੋਲੋਜੀਕਲ ਇੰਪਰੂਵਮੈਂਟ ਕਹਿੰਦੇ, ਤਕਨੀਕੀ ਸੁਧਾਰ। ਵਪਾਰ ਦਾ ਅਗਲਾ ਉਦੇਸ਼ ਹੁੰਦਾ ਹੈ ਕਿ ਸਮੇਂ ਦੇ ਨਾਲ ਚੱਲਦੇ ਹੋਏ ਟੈਕਨੀਕਲ ਜੇਕਰ ਚੇਂਜਿਸ ਹੁੰਦੀਆਂ ਨੇ, ਕੋਈ ਅਪਡੇਸ਼ਨ ਕਰਨੀਆਂ ਨੇ ਬਿਜ਼ਨਸ ਦੇ ਵਿੱਚ, ਟੈਕਨੀਕ ਨੂੰ ਬਦਲਣਾ, ਮਾਡਰਨ ਟੈਕਨੀਕ ਲੈ ਕੇ ਆਉਣੀ ਹੈ, ਕੰਪਿਊਟਰਾਈਜ਼ ਟੈਕਨੀਕ ਲੈ ਕੇ ਆਉਣੀ ਹੈ, ਤਾਂ ਅੱਜ ਕੱਲ੍ਹ ਜਿਵੇਂ ਆਰਟੀਫਿਸ਼ਲ ਇੰਟੈਲੀਜੈਂਸ ਦੀ ਗੱਲ ਹੁੰਦੀ ਹੈ, ਰੋਬੋਟਿਕ ਟੈਕਨੀਕ ਦੀ ਗੱਲ ਹੋ ਰਹੀ ਹੈ, ਇਹਨਾਂ ਟੈਕਨੀਕਸ ਨੂੰ ਇੰਡਸਟਰੀ ਦੇ ਵਿੱਚ ਲੈ ਕੇ ਆਉਣਾ, ਬਿਜ਼ਨਸ ਦੇ ਵਿੱਚ, ਬਿਜ਼ਨਸ ਦੀਆਂ ਜਿਹੜੀਆਂ ਸ਼ੌਪਸ ਨੇ, ਟ੍ਰੇਡਿੰਗ ਜਿੱਥੇ ਹੋਣੀ ਹੈ, ਵਸਤੂਆਂ ਦੀ ਖਰੀਦ ਵਿੱਚ ਹੋਣੀ ਹੈ, ਉੱਥੇ ਕੰਜ਼ਿਊਮਰ ਲਈ ਪ੍ਰੋਪਰ ਫੈਸਿਲਿਟੀਜ਼ ਪੈਦਾ ਕਰਨੀਆਂ, ਉੱਥੇ ਟੈਕਨੀਕਲ ਇੰਪਰੂਵਮੈਂਟ ਲੈ ਕੇ ਆਉਣੀ। ਫੋਰ ਇਗਜ਼ਾਮਪਲ, ਪੁਰਾਣੇ ਟਾਈਮ 'ਚ ਦੂਸਰੀਆਂ ਤੱਕੜੀਆਂ 'ਚ ਲਿਆ ਕਰਦੇ ਸੀ ਸਕੇਲ, ਐਵੇਂ ਚੱਕ ਕੇ ਤੋਲਣ ਵਾਲੀਆਂ, ਅੱਜ ਕੰਜ਼ਿਊਮਰ ਨੂੰ ਉਹ ਤੱਕੜੀ ਮਨਜ਼ੂਰ ਨਹੀਂ ਹੈਗੀ, ਉਹਦੀ ਜਗ੍ਹਾ 'ਤੇ ਇਲੈਕਟ੍ਰੋਨਿਕ ਜਿਹੜਾ ਟੈਕਨੀਕ ਆ ਚੁੱਕੀ ਹੈ, ਦੂਸਰੇ ਜਿਹੜੇ ਸਕੇਲ ਨੇ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ। ਸਿਮਿਲਰਲੀ ਕੰਪਿਊਟਰਸ ਆਰ ਦੇਅਰ, ਛੋਟੇ ਤੋਂ ਛੋਟੇ ਵਪਾਰੀ ਕੋਲ ਵੀ ਅੱਜ ਕੱਲ੍ਹ ਕੰਪਿਊਟਰਾਈਜ਼ ਸਿਸਟਮ ਨੇ। ਇਸ ਇਹਦੇ ਢੰਗ ਨਾਲ ਜਿੰਨੀ ਵੀ ਟੈਕਨੀਕਲ ਪਰਿਵਰਤਨ ਹੁੰਦੇ ਨੇ, ਇਹਨਾਂ ਪਰਿਵਰਤਨਾਂ ਨੂੰ ਕਰਦੇ ਰਹਿਣਾ ਵੀ ਸਮੇਂ ਦੇ ਨਾਲ ਬਿਜ਼ਨਸ ਦਾ ਮੇਨ ਓਬਜੈਕਟਿਵ ਹੈ। ਇਕਨੋਮਿਕ ਓਬਜੈਕਟਿਵ ਦੇ ਵਿੱਚ ਜਿਵੇਂ ਅਸੀਂ ਕੀਤਾ ਪ੍ਰੋਫਿਟ ਅਰਨਿੰਗ, ਪ੍ਰੋਡਕਸ਼ਨ ਆਫ ਗੁੱਡਸ, ਕ੍ਰੀਏਟਿੰਗ ਮਾਰਕੀਟਸ, ਟੈਕਨੀਕਲ ਇੰਪਰੂਵਮੈਂਟਸ, ਇਸ ਤੋਂ ਇਲਾਵਾ ਬਿਜ਼ਨਸ ਦੇ ਬਹੁਤ ਸਾਰੇ ਸੋਸ਼ਲ ਓਬਜੈਕਟਿਵਸ ਵੀ ਨੇ। ਸੋਸ਼ਲ ਓਬਜੈਕਟਿਵਸ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਓਬਜੈਕਟ ਹੈ, ਸਮਾਜਿਕ ਜਿਹੜੇ ਉਦੇਸ਼ ਨੇ, ਸਮਾਜ ਦੇ ਪ੍ਰਤੀ ਵੀ ਇਹਦੀ ਕੋਈ ਜ਼ਿੰਮੇਵਾਰੀ ਬਣਦੀ ਹੈ, ਅਵੇਲੇਬਿਲਟੀ ਆਫ ਗੁੱਡਸ। ਬਿਜ਼ਨਸਮੈਨ ਦਾ ਇੱਕ ਉਦੇਸ਼ ਇਹ ਵੀ ਹੋਣਾ ਚਾਹੀਦਾ ਕਿ ਉਹ ਸਮੇਂ-ਸਮੇਂ ਤੇ ਸਮਾਜ ਨੂੰ ਸਹੀ ਕਿਸਮ ਦੀਆਂ ਵਸਤੂਆਂ ਉਸਦੀ ਜ਼ਰੂਰਤ ਦੇ ਅਨੁਸਾਰ ਪ੍ਰੋਵਾਈਡ ਕਰਵਾਵੇ, ਤਾਂ ਕਿ ਮਨੁੱਖ ਨੂੰ ਜਦੋਂ ਵੀ ਕਿਸੇ ਕਿਸਮ ਦੀ ਵਸਤੂਆਂ ਦੀ ਜ਼ਰੂਰਤ ਹੈ, ਉਸ ਰਿਕੁਆਇਰਮੈਂਟ ਨੂੰ ਕੰਜ਼ਿਊਮਰ ਦੀਆਂ ਨੂੰ ਬਿਜ਼ਨਸਮੈਨ ਪੂਰਾ ਕਰੇ। ਇਹਦੇ ਲਈ ਉਹ ਗਵਰਨਮੈਂਟ ਨਾਲ ਤਾਲਮੇਲ ਵੀ ਕਰਦਾ ਹੈ, ਤਾਂ ਕਿ ਸੋਸਾਇਟੀ ਨੂੰ ਕਦੇ ਵੀ ਵਸਤੂਆਂ ਦੀ ਕਮੀ ਦਾ ਸਾਹਮਣਾ ਨਾ ਕਰਨਾ ਪਵੇ, ਸਰਕਾਰ ਨਾਲ ਤਾਲਮੇਲ ਕਰਕੇ ਉਸ ਨੂੰ ਸੋਸਾਇਟੀ ਦੀਆਂ ਜ਼ਰੂਰਤ ਦੀਆਂ ਵਸਤੂਆਂ ਦੀ ਸਪਲਾਈ ਉਪਲਬਧ ਕਰਵਾਉਣੀ ਚਾਹੀਦੀ ਹੈ। ਨੈਕਸਟ ਉਦੇਸ਼ ਹੈ ਕ੍ਰੀਏਟਿੰਗ ਇੰਪਲਾਇਮੈਂਟ ਓਪਰਚੁਨਿਟੀਜ਼, ਇੱਕ ਮੇਨ ਓਬਜੈਕਟਿਵ ਬਿਜ਼ਨਸ ਦਾ ਹੁੰਦਾ ਹੈ, ਬਹੁਤ ਸਾਰੀਆਂ ਜੋਬ ਓਪਰਚੁਨਿਟੀਜ਼ ਸਮਾਜ ਨੂੰ ਪ੍ਰੋਵਾਈਡ ਕਰਵਾਉਣੀਆਂ, ਸੋਸਾਇਟੀ ਨੂੰ ਪ੍ਰੋਵਾਈਡ ਕਰਵਾਉਣੀਆਂ। ਬਿਜ਼ਨਸਮੈਨ ਬਹੁਤ ਸਾਰੇ ਲੋਕਾਂ ਨੂੰ ਡਿਫਰੈਂਟ ਟਾਈਪ ਦੀਆਂ ਵਪਾਰਕ ਗਤੀਵਿਧੀਆਂ ਕਰਦੇ ਹੋਏ ਰੁਜ਼ਗਾਰ ਦੇ ਸਾਧਨ ਪੈਦਾ ਕਰਕੇ ਦਿੰਦਾ ਹੈ, ਟ੍ਰੇਡ, ਟਰਾਂਸਪੋਰਟੇਸ਼ਨ, ਵੇਅਰ ਹਾਊਸਿੰਗ, ਬੈਂਕਿੰਗ, ਇੰਸ਼ੋਰੈਂਸ, ਸਾਰੇ ਸੈਕਟਰਸ ਦੇ ਵਿੱਚ ਬਹੁਤ ਸਾਰੇ ਰੁਜ਼ਗਾਰ ਦੀਆਂ ਜਿਹੜੀਆਂ ਸੁਵਿਧਾਵਾਂ ਨੇ ਉਹ ਸੋਸਾਇਟੀ ਨੂੰ ਵਪਾਰ ਦੇ ਦੁਆਰਾ ਦੇਣਾ ਬਿਜ਼ਨਸ ਦਾ ਉਦੇਸ਼ ਹੁੰਦਾ ਹੈ। ਨੈਕਸਟ ਸੋਸ਼ਲ ਓਬਜੈਕਟਿਵ ਆਫ ਬਿਜ਼ਨਸ ਇਜ਼ ਦਾ ਆਪਟੀਮਮ ਯੂਜ਼ ਆਫ ਨੈਚੁਰਲ ਰਿਸੋਰਸਿਸ। ਬਿਜ਼ਨਸ ਦਾ ਇੱਕ ਉਦੇਸ਼ ਇਹ ਵੀ ਹੋਣਾ ਚਾਹੀਦਾ ਕਿ ਦੇਸ਼ ਦੇ ਵਿੱਚ ਜੋ ਨੈਚੁਰਲ ਰਿਸੋਰਸਿਸ ਨੇ ਉਹਨਾਂ ਦਾ ਕੁਸ਼ਲਤਮ ਉਪਯੋਗ ਕਰੇ, ਸਭ ਤੋਂ ਵਧੀਆ ਉਪਯੋਗ ਕਰੇ। ਦੇਸ਼ ਦੇ ਵਿੱਚ ਕਿਸੇ ਵੀ ਦੇਸ਼ ਦੀ ਗੱਲ ਕਰੀਏ, ਨੈਚੁਰਲ ਰਿਸੋਰਸਿਸ ਸੀਮਿਤ ਹੁੰਦੇ ਨੇ, ਉਹਨਾਂ ਦੀ ਦੁਰਵਰਤੋਂ ਨਾ ਕੀਤੀ ਜਾਵੇ, ਉਹਨਾਂ ਦਾ ਬੈਸਟ ਯੂਟੀਲਾਈਜੇਸ਼ਨ ਕੀਤਾ ਜਾ ਸਕੇ ਜਿਹੜਾ ਕਿ ਸੋਸਾਇਟੀ ਦੇ ਲਈ ਫਾਇਦੇਮੰਦ ਹੋ ਸਕੇ, ਇਹ ਵੀ ਇੱਕ ਮੇਨ ਸੋਸ਼ਲ ਓਬਜੈਕਟਿਵ ਹੋਣਾ ਚਾਹੀਦਾ ਬਿਜ਼ਨਸ ਦਾ। ਯੈਸ ਸਟੂਡੈਂਟਸ, ਦਾ ਨੈਕਸਟ ਸੋਸ਼ਲ ਓਬਜੈਕਟਿਵ ਆਫ ਬਿਜ਼ਨਸ ਇਜ਼ ਦਾ ਸਪਲਾਈ ਆਫ ਕੁਆਲਿਟੀ ਗੁੱਡਸ। ਬਿਜ਼ਨਸਮੈਨ ਦੀ ਜਾਂ ਬਿਜ਼ਨਸ ਦੀ ਨੈਕਸਟ ਰਿਸਪੋਂਸੀਬਿਲਟੀ ਇਹ ਬਣਦੀ ਹੈ ਕਿ ਗਵਰਨਮੈਂਟ ਦੇ ਜੋ ਗਾਈਡਲਾਈਨਸ ਨੇ ਉਸਦੇ ਅਕੋਰਡਿੰਗਲੀ ਕੰਜ਼ਿਊਮਰਸ ਨੂੰ ਜਾਂ ਉਸ ਦੇਸ਼ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਰੀਜ਼ਨੇਬਲ ਪ੍ਰਾਈਸਿਸ ਦੇ ਉੱਤੇ ਕੁਆਲਿਟੀ ਪ੍ਰੋਡਕਟ ਪ੍ਰੋਵਾਈਡ ਕਰਵਾਵੇ, ਉਹਨਾਂ ਨਿਯਮਾਂ ਦੀ ਪਾਲਣਾ ਕਰੇ ਜੋ ਗਵਰਨਮੈਂਟ ਨੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੋਏ ਨੇ ਕਿਸੇ ਪ੍ਰੋਡਕਟ ਦੇ ਪ੍ਰਾਈਸਿੰਗ ਦੇ ਰਿਗਾਰਡਿੰਗ। ਇਹ ਉਹਦਾ ਆਪਣੀ ਜ਼ਿੰਮੇਵਾਰੀ ਬਣਦੀ ਹੈ, ਇੱਕ ਰਿਸਪੋਂਸੀਬਿਲਟੀ ਬਣਦੀ ਹੈ ਸੋਸਾਇਟੀ ਦੇ ਪ੍ਰਤੀ, ਐਜ਼ ਆ ਸੋਸ਼ਲ ਓਬਜੈਕਟਿਵ ਦੀ ਜਦੋਂ ਗੱਲ ਕਰੀਏ ਕਿ ਸਮਾਜ ਨੂੰ ਕਿਸੇ ਵੀ ਢੰਗ ਦੇ ਨਾਲ ਉਹ ਘਟੀਆ ਕਿਸਮ ਦੀਆਂ ਵਸਤੂਆਂ ਪ੍ਰੋਵਾਈਡ ਨਾ ਕਰਵਾਵੇ, ਉਹ ਇਸ ਦੇ ਪ੍ਰਤੀ ਜੋ ਗਵਰਨਮੈਂਟ ਦੇ ਸਖਤ ਨਿਯਮ ਨੇ ਉਹਨਾਂ ਨਿਯਮਾਂ ਦੀ ਪਾਲਣਾ ਖੁਦ ਕਰੇ। ਨੈਕਸਟ ਸੋਸ਼ਲ ਓਬਜੈਕਟਿਵ ਹੈ ਜਿਹੜਾ ਉਹ ਹੈ ਕੋਆਪਰੇਸ਼ਨ ਵਿਦ ਦਾ ਗਵਰਨਮੈਂਟ। ਬਿਜ਼ਨਸ ਦੀ ਇੱਕ ਓਬਜੈਕਟਿਵ ਇਹ ਵੀ ਹੋਣਾ ਚਾਹੀਦਾ ਬਿਜ਼ਨਸ ਦਾ ਕਿ ਉਹ ਗਵਰਨਮੈਂਟ ਦੇ ਨਿਯਮਾਂ ਦੀ ਪਾਲਣਾ ਕਰੇ, ਚਾਹੇ ਉਹ ਟੈਕਸ ਦੇ ਰਿਗਾਰਡਿੰਗ ਨੇ ਜਾਂ ਪ੍ਰੋਡਕਸ਼ਨ ਦੇ ਨਾਲ ਰਿਲੇਟਡ ਜੋ ਗਵਰਨਮੈਂਟ ਦੀ ਗਾਈਡਲਾਈਨਸ ਨੇ, ਜਾਂ ਇੰਡਸਟਰੀ ਨਾਲ ਰਿਲੇਟਡ ਟਾਈਮ ਟੂ ਟਾਈਮ ਪੋਲਿਊਸ਼ਨ ਨਾਲ ਰਿਲੇਟਡ ਕੋਈ ਗਾਈਡਲਾਈਨਸ ਨੇ,
ਕਿਸੇ ਟਾਈਪ ਦੀ ਮਸ਼ੀਨਰੀ ਦਾ ਯੂਜ਼ ਨਹੀਂ ਕਰਨਾ ਚਾਹੀਦਾ, ਕਿਹੜਾ ਰੋ ਮਟੀਰੀਅਲ ਨਹੀਂ ਵਰਤਣਾ, ਕਿਹੜਾ ਵਰਤਣਾ ਚਾਹੀਦਾ, ਇਸ ਸੰਬੰਧੀ ਜੋ ਵੀ ਸਰਕਾਰ ਦੇ ਨਿਯਮ ਨੇ ਉਹਨਾਂ ਨਿਯਮਾਂ ਦੀ ਪਾਲਣਾ ਕਰਦੇ ਹੋਏ, ਸਰਕਾਰ ਦੇ ਨਾਲ ਕੋਆਪਰੇਟ ਕਰਦੇ ਹੋਏ ਉਸ ਨੂੰ ਆਪਣਾ ਬਿਜ਼ਨਸ ਚਲਾਉਣਾ ਚਾਹੀਦਾ। ਕਿਸੇ ਵੀ ਬਿਜ਼ਨਸਮੈਨ ਨੂੰ ਕਿਸੇ ਵੀ ਟਾਈਪ ਦੀ ਜੋ ਇਲੀਗਲ ਐਕਟੀਵਿਟੀਜ਼ ਨੇ, ਜੋ ਕਰਪਟ ਪ੍ਰੈਕਟਿਸਿਸ ਨੇ, ਬਲੈਕ ਮਾਰਕੀਟਿੰਗ ਹੈ, ਹੋਲਡਿੰਗ ਹੈ ਕਿਸੇ ਚੀਜ਼ਾਂ ਦਾ, ਸਟੋਕ ਕਰ ਲੈਣਾ ਅਤੇ ਕੰਜ਼ਿਊਮਰ ਨੂੰ ਕਿਸੇ ਢੰਗ ਦੇ ਨਾਲ ਲੁੱਟਣਾ, ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਗਵਰਨਮੈਂਟ ਨਾਲ ਪ੍ਰੋਪਰ ਕੋਆਪਰੇਸ਼ਨ ਬਿਜ਼ਨਸਮੈਨ ਨੂੰ ਐਜ ਅ ਸੋਸ਼ਲ ਓਬਜੈਕਟਿਵ ਆਪਣਾ ਮੰਨਦੇ ਹੋਏ ਪੂਰਾ ਕਰਨਾ ਚਾਹੀਦਾ ਹੈ। ਨੈਕਸਟ ਵਨ ਵੀ ਆਰ ਗੋਇੰਗ ਟੂ ਡਿਸਕਸ ਅਬਾਊਟ ਹਿਊਮਨ ਓਬਜੈਕਟਿਵਸ, ਮਨੁੱਖੀ ਉਦੇਸ਼। ਸਾਨੂੰ ਸਾਰਿਆਂ ਨੂੰ ਪਤਾ ਕਿ ਬਿਜ਼ਨਸ ਨਾਲ ਬਹੁਤ ਸਾਰੇ ਜਿਹੜੇ ਲੋਕ ਨੇ ਉਹਨਾਂ ਦਾ ਇੰਟਰਸਟ ਜੁੜਿਆ ਹੋਇਆ ਹੁੰਦਾ, ਜਿਨ੍ਹਾਂ ਦੇ ਵਿੱਚੋਂ ਕੰਜ਼ਿਊਮਰ ਨੇ ਮੇਨਲੀ, ਸ਼ੇਅਰ ਹੋਲਡਰਸ ਨੇ, ਬਹੁਤ ਸਾਰੇ ਇੰਪਲਾਈਜ਼ ਨੇ, ਗਵਰਨਮੈਂਟ ਇੰਪਲਾਈਜ਼ ਨੇ, ਜਿਨ੍ਹਾਂ ਦਾ ਕਿਸੇ ਨਾ ਕਿਸੇ ਢੰਗ ਦੇ ਨਾਲ ਬਿਜ਼ਨਸ ਦੇ ਪ੍ਰਤੀ ਇੰਟਰਸਟ ਜੁੜੇ ਹੋਏ ਹੁੰਦੇ ਨੇ। ਤਾਂ ਇਹਨਾਂ ਦੇ ਪ੍ਰਤੀ ਵੀ ਬਿਜ਼ਨਸ ਦੇ ਕੁਝ ਓਬਜੈਕਟਿਵਸ ਨੇ, ਕੁਝ ਉਦੇਸ਼ ਨੇ, ਜਿਨ੍ਹਾਂ ਨੂੰ ਅਸੀਂ ਜ਼ਿੰਮੇਵਾਰੀਆਂ ਵੀ ਕਹਿ ਸਕਦੇ ਹਾਂ, ਦੈਟ ਮਸਟ ਬੀ ਫੋਲੋਡ। ਸਭ ਤੋਂ ਪਹਿਲਾ ਓਬਜੈਕਟ ਹੈ ਵੈਲਫੇਅਰ ਆਫ ਇੰਪਲਾਈਜ਼। ਦ ਮੇਨ ਹਿਊਮਨ ਓਬਜੈਕਟਿਵ ਆਫ ਬਿਜ਼ਨਸ ਸ਼ੁੱਡ ਬੀ ਦ ਵੈਲਫੇਅਰ ਆਫ ਇਟਸ ਇੰਪਲਾਈਜ਼। ਆਪਣੇ ਜਿਹੜੇ ਕਰਮਚਾਰੀ ਨੇ ਉਹਨਾਂ ਦਾ ਕਲਿਆਣ, ਉਹਨਾਂ ਦਾ ਵੈਲਫੇਅਰ, ਜਿਹਨੂੰ ਅਸੀਂ ਮਨੁੱਖੀ ਕਲਿਆਣ ਕਹਿੰਦੇ ਹਾਂ, ਇਹ ਮੇਨ ਉਦੇਸ਼ ਹੋਣਾ ਚਾਹੀਦਾ। ਜੇਕਰ ਕਿਸੇ ਬਿਜ਼ਨਸ ਦੇ ਇੰਪਲਾਈਜ਼ ਖੁਸ਼ ਨੇ ਤਾਂ ਉਹ ਬਿਜ਼ਨਸ ਹੋਰ ਜ਼ਿਆਦਾ ਅੱਗੇ ਰੇਜ਼ ਕਰੇਗਾ, ਬਿਜ਼ਨਸ ਹੋਰ ਪ੍ਰੋਫਿਟ ਕਮਾਏਗਾ, ਇੰਪਲਾਈ ਹੋਰ ਦਿਲਚਸਪੀ ਨਾਲ ਕੰਮ ਕਰੇਗਾ। ਡਿਫਰੈਂਟ ਟਾਈਪ ਦੇ ਜਿਹੜੇ ਵੈਲਫੇਅਰ ਸਕੀਮਸ ਨੇ ਬਿਜ਼ਨਸ ਦੇ ਵਿੱਚ, ਉਸਦੇ ਇੰਪਲਾਈਜ਼ ਦੇ ਪ੍ਰਤੀ ਬਿਜ਼ਨਸ ਦੁਆਰਾ ਪ੍ਰੋਵਾਈਡ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਉਸਦੇ ਇੰਪਲਾਈਜ਼ ਨੂੰ ਹੈਲਥ ਫੈਸਿਲਿਟੀਜ਼ ਦੇਵੇ। ਮੈਂ ਕੇਵਲ ਅਸੀਂ ਛੋਟੀਆਂ ਦੁਕਾਨਾਂ ਦੇ ਜਿਹੜੇ ਇੰਪਲਾਈਜ਼ ਨੇ, ਸਿਰਫ ਮੈਂ ਉਹਦੀ ਗੱਲ ਨਹੀਂ ਕਰ ਰਿਹਾ, ਬੜੇ ਲੈਵਲ 'ਤੇ ਜੋ ਵੱਡੀਆਂ ਦੁਕਾਨਾਂ ਨੇ, ਬੜੇ ਸ਼ੋਰੂਮਸ ਨੇ, ਬੜੀਆਂ ਫੈਕਟਰੀਜ਼ ਨੇ, ਬੜੀ ਇੰਡਸਟਰੀ ਹੈ, ਉੱਥੇ ਇੰਪਲਾਈਜ਼ ਨੂੰ ਵਰਾਇਟੀ ਆਫ ਜਿਹੜੀਆਂ ਸਰਵਿਸਿਜ਼ ਨੇ ਉਹ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ ਬਿਜ਼ਨਸ ਦੇ ਦੁਆਰਾ। ਉਹਨਾਂ ਦੇ ਬੱਚਿਆਂ ਦੀ ਸਟੱਡੀ ਦੇ ਰਿਗਾਰਡਿੰਗ ਧਿਆਨ ਰੱਖਿਆ ਜਾਵੇ, ਉਹਨਾਂ ਦੇ ਹੈਲਥ ਦੇ ਪ੍ਰਤੀ ਕੁਝ ਰਿਸਪੋਂਸੀਬਿਲਟੀਜ਼ ਬਿਜ਼ਨਸ ਦੀਆਂ ਬਣਦੀਆਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਕਿਉਂਕਿ ਜੇ ਇੰਪਲਾਈ ਖੁਸ਼ ਤਾਂ ਬਿਜ਼ਨਸ ਵੀ ਅੱਗੇ ਵਧੇਗਾ। ਸੋ ਇਟਸ ਵਨ ਆਫ ਦਾ ਇੰਪੋਰਟੈਂਟ ਹਿਊਮਨ ਓਬਜੈਕਟਿਵ ਆਫ ਬਿਜ਼ਨਸ, ਦੈਟ ਇਜ਼ ਰਿਗਾਰਡਿੰਗ ਵੈਲਫੇਅਰ ਆਫ ਇਟਸ ਇੰਪਲਾਈਜ਼। ਨੈਕਸਟ ਹਿਊਮਨ ਓਬਜੈਕਟਿਵ ਇਜ਼ ਕੰਜ਼ਿਊਮਰ ਸੈਟਿਸਫੈਕਸ਼ਨ, ਉਪਭੋਗਤਾ ਦੀ ਸੰਤੁਸ਼ਟੀ। ਸਾਨੂੰ ਸਾਰਿਆਂ ਨੂੰ ਪਤਾ ਕੰਜ਼ਿਊਮਰ ਇਜ਼ ਦਾ ਕਿੰਗ, ਉਪਭੋਗਤਾ ਰਾਜਾ ਹੁੰਦਾ ਕਿਸੇ ਬਿਜ਼ਨਸ ਦੇ ਵਿੱਚ, ਉੱਥੇ ਜਾ ਕੇ ਉਹਦੀ ਚੋਇਸ ਚੱਲਦੀ ਹੈ। ਜੇ ਕੰਜ਼ਿਊਮਰ ਨਾ ਖੁਸ਼ ਹੋ ਕੇ ਚਲਾ ਗਿਆ ਤਾਂ ਬਿਜ਼ਨਸ ਸਰਵਾਈਵ ਨਹੀਂ ਕਰ ਸਕਦਾ। ਬਿਜ਼ਨਸ ਨੇ ਵੀ ਜੇ ਅੱਗੇ ਵਧਣਾ ਤਾਂ ਉਸਦੇ ਕੋਲ ਆਉਣ ਵਾਲੇ ਹਰ ਕੰਜ਼ਿਊਮਰ ਦੀ ਪ੍ਰੋਪਰ ਸੈਟਿਸਫੈਕਸ਼ਨ ਹੋਣੀ ਬਹੁਤ ਜ਼ਰੂਰੀ ਹੈ। ਬਿਜ਼ਨਸਮੈਨ ਨੂੰ ਕੰਜ਼ਿਊਮਰ ਦੀ ਜੇਬ ਦਾ ਵੀ ਧਿਆਨ ਰੱਖਣਾ ਪਏਗਾ, ਉਹ ਪੈਸਾ ਕਿੰਨਾ ਖਰਚ ਕਰਨ ਵਾਲਾ, ਉਹਦੇ ਟੇਸਟ ਦਾ ਧਿਆਨ ਰੱਖਣਾ ਪਏਗਾ, ਉਹਦੀ ਰਿਕੁਆਇਰਮੈਂਟਸ ਕੀ ਨੇ, ਉਸਦੇ ਅਕੋਰਡਿੰਗਲੀ ਕੰਜ਼ਿਊਮਰ ਨੂੰ ਹਰ ਟਾਈਪ ਦੀ ਜਿਹੜੇ ਕੁਆਲਿਟੀ ਗੁੱਡਸ ਨੇ ਉਹਨਾਂ ਨੂੰ ਪ੍ਰੋਵਾਈਡ ਕਰਵਾਉਣਾ ਬਿਜ਼ਨਸ ਦਾ ਮੇਨ ਓਬਜੈਕਟਿਵ ਹੁੰਦਾ। ਨੈਕਸਟ ਹੈ ਸੈਟਿਸਫੈਕਸ਼ਨ ਆਫ ਸ਼ੇਅਰ ਹੋਲਡਰ। ਕਿਸੇ ਵੀ ਕੰਪਨੀ ਦੇ ਵਿੱਚ ਬਹੁਤ ਸਾਰੇ ਜਿਹੜੇ ਉਹਦੇ ਸ਼ੇਅਰ ਹੋਲਡਰਸ ਹੁੰਦੇ ਨੇ, ਸ਼ੇਅਰ ਹੋਲਡਰ ਹੁੰਦੇ ਨੇ ਜਿਹਨਾਂ ਨੂੰ ਅਸੀਂ ਅੰਸ਼ਧਾਰੀ ਕਹਿੰਦੇ ਹਾਂ, ਅੰਸ਼ਧਾਰਕ, ਜਿਨ੍ਹਾਂ ਨੇ ਕਿਸੇ ਕੰਪਨੀ ਦੇ ਸ਼ੇਅਰਸ ਨੂੰ ਖਰੀਦਿਆ ਹੋਇਆ ਹੁੰਦਾ, ਆਪਣਾ ਪੈਸਾ ਇਨਵੈਸਟ ਕੀਤਾ ਹੋਇਆ ਹੁੰਦਾ। ਜਿਹੜਾ ਵਿਅਕਤੀ ਤੁਹਾਡੇ ਬਿਜ਼ਨਸ ਦੇ ਵਿੱਚ ਪੈਸਾ ਇਨਵੈਸਟ ਕਰ ਰਿਹਾ, ਉਹ ਰਿਟਰਨ 'ਚ ਵੀ ਕੁਛ ਚਾਹੁੰਦਾ। ਆਪਣੇ ਸ਼ੇਅਰ ਹੋਲਡਰਸ ਨੂੰ ਸੈਟਿਸਫਾਈ ਕਰਕੇ ਰੱਖਣਾ ਬਹੁਤ ਜ਼ਰੂਰੀ ਹੈ, ਮੇਨ ਓਬਜੈਕਟਿਵ ਹੈ ਕਿਸੇ ਬਿਜ਼ਨਸ ਦਾ। ਇਸਦੇ ਲਈ ਜ਼ਰੂਰੀ ਹੈ ਕਿ ਸ਼ੇਅਰ ਹੋਲਡਰ ਨੂੰ ਬਿਜ਼ਨਸ ਦੀ ਜੋ ਵਰਕਿੰਗ ਮੀਟਿੰਗ ਹੋਵੇ ਉਹਦੇ ਵਿੱਚ, ਜਾਂ ਜਨਰਲ ਮੀਟਿੰਗ ਹੁੰਦੀ ਹੈ ਜਦੋਂ ਸ਼ੇਅਰ ਹੋਲਡਰਸ ਦੀ, ਉਸਦੇ ਵਿੱਚ ਬਿਜ਼ਨਸ ਦੇ ਰਿਗਾਰਡਿੰਗ, ਉਹਦੀ ਫਾਈਨੈਂਸ਼ੀਅਲ ਪੋਜੀਸ਼ਨ ਦੇ ਰਿਗਾਰਡਿੰਗ ਕਲੀਅਰਲੀ ਦੱਸਿਆ ਜਾਵੇ, ਉਹਨਾਂ ਤੋਂ ਕੁਝ ਲੁਕੋਇਆ ਨਾ ਜਾਵੇ। ਸ਼ੇਅਰ ਹੋਲਡਰਸ ਪ੍ਰੋਪਰਲੀ ਸੈਟਿਸਫਾਈ ਹੋ ਕੇ ਜਾਣ। ਸ਼ੇਅਰ ਹੋਲਡਰਸ ਨੂੰ ਇਹ ਯਕੀਨ ਹੋਣਾ ਚਾਹੀਦਾ ਕਿ ਉਹਨਾਂ ਦੇ ਪੈਸੇ ਦਾ ਮਿਸਯੂਜ਼ ਨਹੀਂ ਹੋ ਰਿਹਾ, ਬਿਜ਼ਨਸ ਸਹੀ ਮਾਇਨੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਪ੍ਰੋਫਿਟ ਦੇ ਵੱਲ ਜਾਏਗਾ। ਕੰਪਨੀ ਦੀਆਂ ਜਿਹੜੀਆਂ ਪਾਲਿਸੀਜ਼ ਨੇ ਉਹ ਬਿਜ਼ਨਸ ਦੇ ਪੁਆਇੰਟ ਆਫ ਵਿਊ ਤੋਂ ਬੜੀਆਂ ਪੋਜ਼ਿਟਿਵ ਨੇ। ਇਹ ਸਾਰਾ ਕੁਝ ਜੇਕਰ ਬਿਜ਼ਨਸ ਆਪਣੇ ਸ਼ੇਅਰ ਹੋਲਡਰ ਨੂੰ ਸੈਟਿਸਫਾਈ ਕਰ ਪਾਉਂਦਾ ਹੈ, ਤਾਂ ਸ਼ੇਅਰ ਹੋਲਡਰ ਉੱਥੇ ਹੋਰ ਪੈਸਾ ਲੰਬੇ ਸਮੇਂ ਤੱਕ ਇਨਵੈਸਟ ਕਰਕੇ ਰੱਖੇਗਾ। ਨੈਕਸਟ ਓਬਜੈਕਟਿਵ ਇਜ਼ ਹੈਲਪਫੁਲ ਟੂ ਗਵਰਨਮੈਂਟ, ਕਿਉਂਕਿ ਸਾਨੂੰ ਪਤਾ ਜਿਉਂ ਜਿਉਂ ਗਲੋਬਲਾਈਜੇਸ਼ਨ ਹੋਈ ਹੈ ਬਿਜ਼ਨਸ ਦੇ ਵਿੱਚ, ਅਸੀਂ ਦੇਖ ਰਹੇ ਹਾਂ ਕਿ ਇੰਡਸਟਰੀਲਾਈਜੇਸ਼ਨ ਦਾ ਪ੍ਰੋਸੈਸ ਬੜੀ ਤੇਜ਼ੀ ਨਾਲ ਵੱਧ ਰਿਹਾ, ਉਦਯੋਗੀਕਰਨ ਹੋ ਰਿਹਾ, ਬਹੁਤ ਸਾਰੀਆਂ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ ਨੇ। ਉਸ ਹਾਲਤ ਦੇ ਵਿੱਚ ਜੋ ਬਿਜ਼ਨਸ ਹੈ ਉਸਨੂੰ ਗਵਰਨਮੈਂਟ ਦੇ ਰੂਲਸ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਹੈ, ਇਹ ਵੀ ਇੱਕ ਬਹੁਤ ਵੱਡਾ ਹਿਊਮਨ ਓਬਜੈਕਟਿਵਸ ਦਾ ਪਾਰਟ ਹੈ। ਫੋਰ ਇਗਜ਼ਾਮਪਲ, ਗਵਰਨਮੈਂਟ ਨੇ ਕੁਝ ਲਾਅ ਬਣਾਏ ਟੂ ਕੰਟਰੋਲ ਦਾ ਪੋਲਿਊਸ਼ਨ, ਪੋਲਿਊਸ਼ਨ ਨੂੰ ਕਿਵੇਂ ਕੰਟਰੋਲ ਕਰਨਾ, ਉੱਥੇ ਕਿਸ ਤਰ੍ਹਾਂ ਦੀ ਟੈਕਨੀਕ ਨੂੰ ਯੂਜ਼ ਕਰਨਾ, ਬਿਜ਼ਨਸਮੈਨ ਨੂੰ ਉਸ ਟੈਕਨੀਕ ਨੂੰ ਯੂਜ਼ ਕਰਨਾ ਚਾਹੀਦਾ, ਉਸਦੇ ਪ੍ਰਤੀ ਉਹਨੂੰ ਕਲੀਅਰਲੀ ਆਪਣੀ ਰਿਸਪੋਂਸੀਬਿਲਟੀਜ਼ ਨੂੰ ਸਮਝਣਾ ਚਾਹੀਦਾ। ਇਸ ਦੇ ਨਾਲ ਨਾਲ ਬਿਜ਼ਨਸਮੈਨ ਨੂੰ ਰੈਗੂਲਰਲੀ ਜੋ ਟੈਕਸ ਨੇ ਗਵਰਨਮੈਂਟ ਨੇ ਲਗਾਏ ਨੇ, ਚਾਹੇ ਉਹ GST ਹੈ ਜਾਂ ਇਨਕਮ ਟੈਕਸ ਹੈ, ਸਾਡੇ ਦੇਸ਼ ਦੇ ਵਿੱਚ ਕਿਸੇ ਹੋਰ ਦੇਸ਼ 'ਚ ਕੋਈ ਹੋਰ ਟੈਕਸ ਹੋ ਸਕਦਾ, ਬਿਜ਼ਨਸਮੈਨ ਨੂੰ ਆਪਣਾ ਟੈਕਸ ਸਹੀ ਟਾਈਮ ਦੇ ਉੱਤੇ ਅਤੇ ਸਹੀ ਢੰਗ ਦੇ ਨਾਲ ਭਰਨਾ ਚਾਹੀਦਾ। ਕਿਸੇ ਵੀ ਤਰ੍ਹਾਂ ਦੀ ਜਿਹੜੀ ਟੈਕਸ ਤੋਂ ਚੋਰੀ ਹੈ ਉਹ ਨਹੀਂ ਹੋਣੀ ਚਾਹੀਦੀ। ਸੋ ਇਹਦੇ ਨਾਲ ਬਿਜ਼ਨਸਮੈਨ ਦਾ ਜਿਹੜਾ ਹੈਲਪਫੁਲ ਟੂ ਗਵਰਨਮੈਂਟ ਹੈ ਉਹ ਉਦੇਸ਼ ਆਪਣੇ ਆਪ ਪੂਰਾ ਹੋ ਜਾਏਗਾ। ਸੋ ਸਟੂਡੈਂਟਸ,
कंक्लूजन दे विच असीं इही कह सकदे हां जेकर बिजनेस दे अपने इकोनॉमिक ऑब्जेक्टिव्स नूं पूरा करना है तां ह्यूमन ते जो सोशल ऑब्जेक्टिव्स ने उन्हां दे प्रति वी सीरियस होवे। जे कंज्यूमर सैटिस्फाई है तां बिजनेस होर वधेगा, जे इंप्लाई सैटिस्फाई है उहदा वैलफेयर हो रहा है तां होर ईमानदारी नाल काम करेगा, बिजनेस फिर वधेगा। सो स्टूडेंट्स, आई थिंक द होल कंसैप्ट इज़ क्वाइट क्लीयर, समझ लग गया होएगा। जेकर इस कॉन्टेंट के रिगार्डिंग किसी भी टाइप का क्वेश्चन है जो कमेंट बॉक्स जाके दो, आई विल ट्राई टू आंसर देयर। इस चैनल से ऑलरेडी बहुत सारी वीडियोज़ ने, उन्होंने देखो, आने वाली वीडियोज़ का इंतजार करो। टिल देन थैंक यू वेरी मच।